अस्सलाम वालेकुम व्यूअर्स, की हाल चाल। उम्मीद करता ठीक हो गए थे। मैं तो अपना भाई नदीम अली तुम देख रहे हो मेरा यूट्यूब चैनल पंजाबी मुंडा व्लॉग्स। तो पहले नंबर से सारे भाइयों को मेरी तरफों यार दिल दी कराई हो तो ईद मुबारक। और भाई जान ईद पर चलो शोर की ते मेरी तरफों सारे भाइयों को ईद मुबारक। तो यार टाइम बड़ा थोड़ा रह गया, तकरीबन तो रह गए 3-4 मिनट। तो सानू स्पीडा लगी ने क्योंकि 7 बजे टाइम से उठे ही 6:30 बजे ना दो के हूँ चलें। कपड़े भी पुराने पाए ने क्योंकि काटन के सवेरे सवेरे यार गर्मी लगती भी सी, इसलिए सूट नहीं पाए। आ जाओ ना अज अपने भाई और भी नहीं आए। निकलो निकलो टाइम थोड़ा रह गए ने, 2 मिनट रह गए ने। तो ईदगाह भी तकरीबन इतों थोड़ी जी दूर है। तो रात को बारिश बड़ी पै गई सी, वेखो हूँ ईदगाह ईदगाह सीजा है सुक्का है। शरोल साहब बड़े तैयार हो गए नहीं आ रहे हैं बस पत्ती कर रहे बकरा पत्ती। और बस ठीक ठाक भजन टाइम थोड़ा जल्दी निकलो। ऐसा भरा का चैनल पंजाबी मुंडा व्लॉग सब्सक्राइब करो भाई, उन्होंने रिक्वेस्ट मान लो यार हम सारे। तो उस बाद बारिश यार राती मेरे ख्याल चंगी हो गई। तो ईदगाह इमाम साहब ने जरा टाइम रखे ना लगता है अद्धिया ने उंजी रह जाना। माशाल्लाह चंगा रश बनया जिम्मे पिछले तुम वीडियो विखाया कि साडा पिंड का ईदगाह है। ईदगाह से कट्टो ईदगाह पहुंच गया सी। शुक्र है कोई सुका है, नहीं तो जिन्नी राती बारिश हो गई सी इन्हें सारा गिला होने। जमात खड़ी हो गई तो इमाम साहब ने पूरे अपनी जबान जिम्मे की थी, पूरे सत्त इन्होंने जमात खड़ी कर दी है। जेड़े बेचारे हाले तक वो आवाम आँदी पी है, मेहनत लगता है भाई ने इस बार आवाम ने अद्धिया ने रह जाना है ना, अद्धी आवाम रह जाना। ईदगाह कितने गई वो जनाब भाई बाकी साहब ईद मुबारक कि आसफ पैसे कमान गया होना जिहड़ा काम है। الله اكبر لا اله الا الله والله اكبر والله اكبر لا اله الا الله। जनाब फाइनली ईद असी पढ़ ली है, मैं बाजार च आ गया जिम्मे कि तुम्हें पता अज बकरा ईद तो उन्होंने की याद करन लगे कुर्बानी अपने जनाब तो बोल भाई ईद मुबारक मुबारक साहब थानू ईद मुबारक। और फिर की करन लगे हो बस हट्टी ते चले ते सारे उन्होंने जनाब कर लगे ने अपने बकरे बैठे थे भाई उन्होंने जरा ईद मुबारक। और कैसे लग रहे हैं अल्लाह का शुक्र। शेर साहब की हाल चाल है? ईद मुबारक ये अपने जनाब मसेर। ईद असी पढ़ ली सी ते भाई जान हले तक वेड़े वुड़े का कोई प्रोग्राम नहीं है क्योंकि वो अबू री कह रहे कल करना है। अपनी कुर्बानी तो कौन ही है चाचू हर दी उन्होंने ना फिर सिस्टम थोड़ा जहा बनाया तो भाई होर को आया भाई जान ईद मुबारक। ते अजकल की फिर ईद की कर भाई जान ने बड़ा ओ जे लिया जनाब ने जेड़ा ते नेड़े नहीं पे लगड़ लत्ता मारदा। अच्छा तो फिर कुर्बानी दी कोई सलाह नहीं कार में ओदे नेड़े लगा ओने को सिर मारया मैं ठीक है परा जा लगा जनाब अपने भाई रहमत अली भाई वड्डे अल्लाह यार ने माशाल्लाह बाहर खिलौने का बड़ा सेटअप बनाया तुहानू विखाने आ इन्हां दी दुकान जिवें कि तुहानू पता
ਇਹਨਾਂ ਨੇ ਮਾਸ਼ਾਅੱਲਾ ਇੱਥੇ ਪੂਰਾ ਜਨਾਬ ਮਾਹੌਲ ਬਣਾਇਆ। ਸਾਡੇ ਬੱਚੇ ਜਿਵੇਂ ਤੁਹਾਨੂੰ ਪਤਾ ਈਦ ਤੇ ਖਿਲੌਣੇ ਲੈਂਦੇ ਨੇ ਤੇ ਇਹ ਜਨਾਬ ਭਾਈ ਉਹਦੇ ਬੈਠੇ ਨੇ ਛੋਟਾ ਮੁੰਡਾ। ਉਹ ਜਨਾਬ ਈਦ ਮੁਬਾਰਕ, ਕੀ ਹੋ ਰਿਹਾ? ਬੱਕਰਾ ਕੀਤਾ ਕੋ ਨਹੀਂ ਕੀਤਾ? ਆਪਣੇ ਬਾਈ ਹੋਰੀ ਲੱਗੇ ਨੇ ਵੇਖੋ। ਇਹ ਬਾਈ ਜ਼ੁਲਕਰ ਨੇ ਇਹਨਾਂ ਦੀ ਮਾਸ਼ਾਅੱਲਾ ਦੁਕਾਨ ਹੈ, ਇਹਨਾਂ ਦਾ ਬੜਾ ਸੈਟਅਪ ਹੈ। ਹੋਰ ਜਨਾਬ ਇਹ ਵੀ ਲੋਕ ਸ਼ੂਟ ਕਰ ਰਹੇ ਆ ਇਹਨਾਂ ਦਾ ਖਲੋਣੇ ਤੇ। ਇਹ ਬਾਜ਼ਾਰ ਆਪਣਾ ਮੇਨ ਰਸ਼ ਤੇ ਹਲੇ ਤੱਕ ਫਿਲਹਾਲ ਇੰਨਾ ਕੋਈ ਨਹੀਂ ਬਣਿਆ ਕਿਉਂਕਿ ਆਵਾਮ ਜੁੜੀ ਹੈ ਵਹਿੜਿਆਂ ਬੁਣਿਆ। ਉਸ ਤੋਂ ਬਾਅਦ ਜਨਾਬ ਬਾਈ ਜਾਨ ਤੁਹਾਨੂੰ ਜਿਵੇਂ ਕਹਿੰਦਾ ਕਿ ਯਾਰ ਬੜੇ ਬੰਦੇ ਵੀਡੀਓਜ਼ ਤਾਂ ਵੇਖ ਰਹੇ ਨੇ ਲੇਕਿਨ ਯੂਟਿਊਬ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰ ਰਹੇ, ਅਤੇ ਭਾਈ ਜਾਨ ਵੀਡੀਓ ਵੇਖ ਰਹੇ ਥੱਲੇ ਯਾਰ ਇਹ ਲਿਖਿਆ ਹੈ ਸਬਸਕ੍ਰਾਈਬ, ਇੱਕ ਮਿੰਟ ਲੱਗਣਾ, ਇੱਕ ਮਿੰਟ ਵੀ ਜ਼ਿਆਦਾ, ਇੱਕ ਸੈਕਿੰਡ ਲੱਗਣਾ ਹੈ। ਬੈੱਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਅਤੇ ਨਾ ਧੋ ਕੇ ਹੁਣ ਭਾਈ ਜਾਨ ਅਸੀਂ ਫਰੈਸ਼ ਹੋ ਗਏ ਹਾਂ ਕਿਉਂਕਿ ਯਾਰ ਸਵੇਰੇ ਗਰਮੀ ਬੜੀ ਸੀ ਇਸ ਲਈ ਸੂਟ ਕੱਪੜੇ ਨਹੀਂ ਸੀ ਪਾਏ, ਅਤੇ ਇਸ ਲਈ ਹੁਣ ਕੱਪੜੇ ਪਾਏ ਨੇ ਅਤੇ ਪ੍ਰੋਗਰਾਮ ਕਰਦੇ ਨੇ ਬਣਾਇਆ। ਅੱਜ ਕੁੰਨੀ ਪੱਤੀ ਕਰਨੀ ਸਵੇਰੇ ਕਰਨੀ ਕਿਉਂਕਿ ਕਜ਼ਨ ਜਿਹੜੇ ਨੇ ਨਾ ਯਾਰ ਉਹਨਾਂ ਦਾ ਤੁਹਾਨੂੰ ਅੱਗੇ ਦੱਸਿਆ ਕਿ ਵੈਲਾ ਉਹਨਾਂ ਨੇ ਸਵੇਰੇ ਆ ਕੇ ਅਤੇ ਸਵੇਰੇ ਪੱਤੀ ਕਰਨੀ, ਅਤੇ ਇਸ ਲਈ ਹੁਣ ਮੈਂ ਜਾ ਰਿਹਾ ਬਾਜ਼ਾਰ। ਆ ਹੁਣ ਫਰੈਸ਼ ਹੋ ਕੇ ਨਿਕਲਿਆ, ਯਾਰਾਂ ਬਿਲੀਅਨ ਕਿਹਾ ਤਾਂ ਮੈਂ ਕਿ ਯਾਰ ਚਲੋ ਕਿਤੇ ਨਿਕਲਦੇ ਹਾਂ, ਲੇਕਿਨ ਰਾਤ ਨੂੰ ਬਾਰਿਸ਼ ਹੋਈ ਸੀ, ਰਾਤ ਨੂੰ ਮੌਸਮ ਸਹੀ ਬਣਿਆ ਸੀ, ਹੁਣ ਸੂਰਜ ਨਿਕਲਿਆ ਬੜੀ ਗਰਮੀ ਹੋ ਰਹੀ ਅਤੇ ਚਲਦੇ ਹਾਂ। ਕੀ ਕਰਦਾ ਪਿਆ ਓਏ? ਉਹ ਵੇਖੀ ਇੱਧਰ ਕੋ ਨਹੀਂ ਹੈ, ਚਲਦੇ ਹਾਂ। ਮੈਂ ਬਾਜ਼ਾਰ ਵਿੱਚ ਵੀ ਰਸ਼ ਤਕਰੀਬਨ ਘੱਟ ਹੀ ਲੱਗਿਆ ਕਿਉਂਕਿ ਗਰਮੀ ਬੜੀ ਹੈ ਅਤੇ ਇਸ ਵਾਸਤੇ ਆਵਾਮ ਨੇ ਨਿਕਲੀ ਕੋ ਨਹੀਂ। ਭਾਈ ਜਾਨ ਮੇਰੀ ਜਾਨ, ਇਹ ਜਨਾਬ ਆਪਣੇ ਭਾਈ ਨੇ ਗੱਲ ਹੀ ਆਏ ਨੇ ਅਤੇ ਇੱਥੇ ਜਨਾਬ ਪਿੰਡ ਵਿੱਚ ਹੁੰਦੇ ਨੇ। ਹੋਰ ਇਹ ਪਿੰਡ ਜਨਾਬ ਸਾਡੀ ਛੋਟੀ ਦੁਕਾਨ ਬਣੀ ਹੈ ਬਰਗਰਾਂ ਲਈ, ਅੱਗੇ ਵੀ ਹੈ ਅਤੇ ਇੱਥੇ ਵੀ ਬਣੀ ਹੈ। ਆਵਾਮ ਫਿਲਹਾਲ ਹਾਲੇ ਤੱਕ ਕੁਝ ਨਿਕਲੀ ਕਿਉਂਕਿ ਗਰਮੀ ਬੜੀ ਹੈ, ਇਸ ਵਾਸਤੇ ਜਿਹੜੀ ਤੰਗ ਹੋ ਕੇ ਅੰਦਰ ਹੀ ਬੈਠੇ ਨੇ। ਇਹ ਜਨਾਬ ਆਪਣੇ ਪਿਆਰੇ ਚਾਚੂ ਨੇ, ਇਹਨਾਂ ਕੋਲ ਅਕਸਰ ਆ ਕੇ ਜਨਾਬ ਅਸੀਂ ਨਾ ਪਕੌੜੇ ਸਮੋਸੇ ਖਾਈਦੇ ਨੇ, ਉਸਤਾਹ ਹੀ ਨੇੜੇ ਆ ਉਹਨਾਂ ਦਰਾਕ ਅਤੇ ਈਦ ਮਿਲੋ ਨਾ ਜਨਾਬ ਸਾਨੂੰ। ਚਾਚੂ ਜ਼ਫਰ ਨੇ ਸਾਡੇ ਈਦ ਮੁਬਾਰਕ ਜਨਾਬ। ਖੈਰ ਮੁਬਾਰਕ ਭਾਈ, ਤੁਹਾਨੂੰ ਮੁਬਾਰਕ ਹੋਵੇ। ਹੋਰ ਮਨ ਜਾਣ ਤੇ ਠੀਕ ਠਾਕ ਭਾਈ ਸਾਹਿਬ, ਸਮੋਸਾ ਚਿਕਨ ਵਾਲਾ ਹੋਤਾ ਹੈ 15 ਰੁਪਏ ਕਾ ਲਗਾਇਆ, ਲੇਕਿਨ ਆਜ ਜੋ ਹੈ ਸੇਲ ਹਮ ਕਰ ਰਹੇ ਹੈ 20 ਰੁਪਏ ਕਿਉਂਕਿ ਈਦ ਹੈ, ਈਦ ਹੈ ਨਾ ਇਸ ਲਈ ਬਰਗਰ ਲਗਾਇਆ ਹੈ ਹਮਨੇ, ਉਹ 60 ਰੁਪਏ ਕਾ 60 ਰੁਪਏ ਕਾ ਚਿਕਨ ਵਾਲਾ ਚਿਕਨ। ਲਾਲ ਸਾਹਿਬ ਆਪ ਦੀ ਤਰਫੋਂ ਬਹੁਤ ਅੱਛੇ ਤੋਹਫੇ ਦੇ ਰਹੇ ਹੈ। ਆ ਜੀ ਆਪਣੇ ਬੜੇ ਪਿਆਰੇ ਚਾਚੂ ਨੇ, ਪਹਿਲੇ ਤਾਂ ਜਨਾਬ ਰਹਿੰਦੇ ਸੀ ਦੁਬਈ, ਮੇਰੇ ਗਏ ਸੀ ਕਿ ਸਾਊਦੀਆ ਲਬਲਾਨ ਗਏ ਸੀ, ਅਤੇ ਲੇਕਿਨ ਆਪਣਾ ਮੁਲਕ ਆਪਣੇ ਹੁੰਦਾ, ਇਸ ਵਾਸਤੇ ਬਣੇ ਇਹਨਾਂ ਨੇ ਆ ਕੇ ਇੱਥੇ ਮਾਸ਼ਾਅੱਲਾ ਬੜਾ ਸੈਟਅਪ ਬਣਾਇਆ, ਨਾਲ ਫੂਡ ਰੱਖਿਆ ਅਤੇ ਇੱਧਰ ਚਿਕਨ ਬਰਗਰ ਵੀ ਲਾਇਆ ਅਤੇ ਨਾਲ ਪਕੌੜੇ ਵਗੈਰਾ ਵੀ ਜਨਾਬ ਸੇਲ ਕਰਦੇ ਨੇ। ਅਤੇ ਵਾਪਸ ਫਿਰ ਜਨਾਬ ਅਸੀਂ ਰਹਿਮਤ ਅਲੀ ਬਾਈ ਦੀ ਦੁਕਾਨ 'ਤੇ ਆ ਗਏ ਹਾਂ, ਜਿਵੇਂ ਸਵੇਰੇ ਤੁਹਾਨੂੰ ਵਿਖਾਇਆ ਕਿ ਇਹ ਸਮਾਨ ਖਲੋਣੇ ਦਾ ਲਿਆਂਦਾ, ਇਹ ਨਿੱਕਾ ਬੈਠਾ ਜਨਾਬ। ਅਸਲਾਮੁ ਅਲੈਕੁਮ। ਤਿਆਰ ਕਿਵੇਂ ਦੀ ਗੁਜ਼ਰੀ ਜਨਾਬ? ਉਸਤਾਦ ਵੀ ਬੈਠੇ, ਅਸਲਾਮੁ ਅਲੈਕੁਮ ਜਨਾਬ। ਸਾਹ ਜੀ ਟਾਈਮ ਨਾ ਆ ਗਏ, ਪਹਿਲੇ ਨੰਬਰ 'ਤੇ ਈਦ ਮੁਬਾਰਕ, ਅਤੇ ਅੱਜ ਟਾਈਮ ਨਾ ਆ ਗਏ ਜੇ ਕੈਰੀ। ਹਾਂ ਨਾ ਨਹੀਂ ਵੈਸੇ ਖਲੋਤੇ ਜੀ ਉੱਥੇ ਗਏ ਜੀ ਅੱਜ ਉੱਥੇ ਕੰਮ 'ਤੇ। ਅੱਛਾ ਅਤੇ ਭਾਈ ਹੋਰੀ ਕਹਿ ਰਹੇ ਸੀ, ਭਾਈ ਹੋਰੀ ਕਹਿ ਰਹੇ ਸੀ ਕਿ ਯਾਰ ਪੈਸੇ ਪੂਸੇ ਗਿਣਾਉਣੇ ਨੇ, ਮੈਂ ਕਿਸ਼ਤ ਜਨਾਬ ਤਾਬੇਦਾਰ ਸੀ ਜੇ। ਅਤੇ ਭਾਈ ਰਹਿਮਤ ਅਲੀ ਕੀ ਦਿੰਦੇ ਸਰ ਜੀ?